मिट्टी द बावा 2015 बेस्ट एल्बम इन ब्रिट एशिया अवार्ड्स जी शेयर द मोमेंट जो तुम सब तो पहला ये न्यूज़ मिली भी हाँ जी आई एम गेटिंग दिस अवार्ड मैं उत्थे सी के ब्रिट एशिया इंग्लैंड दे विच जो तो अवार्ड्स होए तो पहले जो उन्हां दी सानू लैटर आउंदी है मेल आउंदी है इनविटेशन ली तो मैं लगता वो भी एक मूवमेंट बहुत बढ़िया सी बड़ी बिग अचीवमेंट सी उस तो पहले असं देखते रहे सुनते रहे जो मेरी परफॉर्मेंस भी सी बट उस तो पहले जो अनाउंस होया नॉमीनेशन दे विच आई एल्बम तो दैट टाइम जी जो अनाउंस हों स्टेज के उत्ते तो वो जी हार्टबीट आ बहुत फास्ट हुई मैं लगे कि यार औखा ही है क्योंकि बहुत वाला प्लेटफॉर्म आ बहुत वाला अवार्ड है तो फिर अवार्ड जो अनाउंस होया तो मैं लगता कि मेरी जिंदगी का वो सब तो एक बेस्ट टाइम से बेस्ट स्टेज सी तो मिट्टी का बाबा असी बहुत मेहनत की एल्बम बहुत मेहनत उन्होंने बनाई सी और उस साल असी 3 अवार्ड जीते उस एल्बम अच्छा जी बेस्ट ब्रिटेशिया बेस्ट एल्बम एंड पीटीसी अवार्ड्स दे सानू बेस्ट एल्बम ऑफ द ईयर एंड रेडियो मिर्ची बेस्ट एल्बम ऑफ द ईयर अरे वाह कहने सोने ते सुहागा जी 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 मिट्टी दे बावा जदों ही असीं याद करदे आ रणजीत बावा मिट्टी दे बावा एक सिनोनिम जी बन जांदे हैगे जी उस एल्बम दा सब तो दिल दे करीब जिहड़ा गीत है ओह दी दो लाइनां जी हो जांदा जी बावा मिट्टी दा बनौनिया बावा मिट्टी दा बनौनिया वे ओनू तेरी पग बन के दुख दिल दे सुनौनिया बावा मिट्टी दा ए बोलदा ही नहीं बावा मिट्टी दा ए बोलदा ही नहीं वे तेरे वांगू चुप रहिंदा दुख दिल दे फरोलदा ही नहीं ये गाना बहुत बेस्ट है ब्यूटीफुल ब्यूटीफुल गुरदासपुर दे नेड़े अपना बर्थ होया जी सारी दुनिया घूमने तो बाद आज आप सिडनी मुलाकात करने का मौका मिला हाउ डू यू रेट योर जर्नी जब जो चार लाइन च कहना भी मेरी पूरी जर्नी पिंडो शुरू हो के आज तक दी मैं लगता कि अजय जस्ट ए स्टार्ट स्टार्ट हाले तक क्योंकि अजय निकले हैं 3-4 साल मैं लगता कि अजय बहुत कुछ करने वाला है बहुत कुछ देखने वाला है बहुत म्यूजिक जिहड़ा आ वो होर ज्यादा एक्सप्लोर करने वाला हैगा आ बट ये 4 साल दे विच बहुत ये भी एक ना अचीवमेंट है सोचने वाली गल समझने वाली गल सी कि इन्ना वड्डा कदे मिलेगा जां कदी ये चीज़ां भी जिंदगी दे विच होणगे कि सिडनी दे विच बैठ के इंटरव्यू करांगे जां मुल्क घुमांगे जां देश दे विच उन्हां पंजाबियों नूं मिलांगे बट ये मैं समझदा कि जदों तुहाडी नीयत तुहाडी एक सच्ची लगन हुंदी आ तां फिर तुहाडे लई कुछ भी पॉसिबल जिहड़ी फॉर्मल या इनिशियल ट्रेनिंग म्यूजिक दी सी जी ओह आपां कित्थों लई इस तो मैं मेरा स्टार्ट जिहड़ा ओह मेरे पिंड तो ही शुरू होया मास्टर मंगल सिंह उस्ताद जी सीगे उन्होंने तो ही बहुत मेहनत कराई बहुत एक मेरा दौर जिहड़ा बचपन तो ही शुरू हो गया सीगा रियाज़ दा बहुत लंबा टाइम चलदा सी बट बेसिक जिहड़ा एक बेसिक नॉलेज आ जां जिहड़ियां मैं कह सकदा कि जिन्ना जिहड़ियां मेरियां रूट्स बणियां ਉਹ ਅੰਮ੍ਰਿਤਸਰ ਖਾਲਸਾ ਕਾਲਜ ਔਰ ਨਾਨਕ ਦੇਵ ਯੂਨੀਵਰਸਿਟੀ ਮੈਂ ਜਦੋਂ ਐਮਏ 뮤직 ਕੀਤੀ ਐਮਏ ਆਨਰ ਤਾਂ ਉਦੋਂ ਬੇਸਿਕਲੀ ਜਿਹੜਾ ਮੈਨੂੰ ਜ਼ਿਆਦਾ ਜਿਹੜੀ ਨੌਲੇਜ ਆ ਜ਼ਿਆਦਾ ਡੈਪਥ ਦੇ ਵਿੱਚ ਆਪਾਂ ਜਦੋਂ ਗਏ ਤਾਂ ਉਹ ਬੇਸਿਕਲੀ ਜਿਹੜਾ ਟਾਈਮ ਸੀਗਾ ਉਹ ਮੇਰਾ ਯੂਨੀਵਰਸਿਟੀ ਕਾਲਜ ਟਾਈਮ ਸੀ ਖਾਲਸਾ ਕਾਲਜ ਅੰਮ੍ਰਿਤਸਰ ਦੀ ਜਦੋਂ ਗੱਲ ਕਰੀਏ ਮਤਲਬ ਉਹ ਤਾਂ ਕਾਫੀ ਕਲਾਕਾਰ ਆਏ ਹੈਗੇ ਆ ਖਾਲਸਾ ਕਾਲਜ ਦਾ ਨਾਮ ਲੈਂਦੇ ਸਭ ਤੋਂ ਪਹਿਲਾਂ ਭੰਗੜੇ ਦੀ ਬੀਟ ਚਿੱਤੇ ਆ ਜਾਂਦੀ ਜੀ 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 ਹੈਨਾ ਜਿੰਨੀ ਟ੍ਰੈਵਲਿੰਗ ਅੱਜ ਕੱਲ ਚੱਲਦੀ ਆ ਸ਼ੋਜ਼ ਚੱਲ ਰਹੇ ਆ ਮੂਵੀਜ਼ ਦੇ ਵਿੱਚ ਤੁਸੀਂ ਬਿਜ਼ੀ ਰਹਿੰਦੇ ਹੋ ਤੇ ਰਿਆਜ਼ ਕਰਨ ਦਾ ਮੌਕਾ ਕਦੋਂ ਮਿਲ ਪੰਦਾ ਹੁਣ ਤਾਂ ਮੈਨੂੰ ਲੱਗਦਾ ਕਿ ਜਿਹੜਾ ਰਿਆਜ਼ ਆਲਰੇਡੀ ਕੀਤਾ ਹੋਇਆ ਹੈ ਉਹ ਜਿਹੜਾ ਸਟੋਰ ਹੋਇਆ ਪਿਆ ਕੋਈ ਚੀਜ਼ ਤੁਸੀਂ ਜਦੋਂ ਤੁਸੀਂ ਕੋਈ ਵੀ ਪ੍ਰੋਡਕਟ ਲਾਉਨੇ ਹੋ ਜਾਂ ਕੋਈ ਵੀ ਤੁਸੀਂ ਕੰਮ ਕਰਦੇ ਹੋ ਨਾ ਤਾਂ ਉਸ ਟਾਈਮ ਤੁਸੀਂ ਬਹੁਤ ਜ਼ਿਆਦਾ ਸਟੋਰ ਕਰਦੇ ਹੋ ਕੋਈ ਵੀ ਚੀਜ਼ ਫਿਰ ਉਹ ਸਟੋਰ ਜਿਹੜੀ ਕੀਤੀ ਹੁੰਦੀ ਚੀਜ਼ਾਂ ਨੂੰ ਹੌਲੀ ਹੌਲੀ ਖਰਚਿਆ ਜਾਂਦਾ ਤਾਂ ਹੁਣ ਤਾਂ ਰਿਆਜ਼ ਮੈਨੂੰ ਲੱਗਦਾ ਕਿ ਜਿਹੜਾ ਸ਼ੋਜ਼ ਲਗਾਤਾਰ ਸ਼ੋਜ਼ ਆ ਜਿਹੜੇ ਉਹੀ ਰਿਆਜ਼ ਆ ਕਿ ਅਸੀਂ ਡੇਲੀ ਸ਼ੋਅ ਕਰਦੇ ਹਾਂ ਡੇ ਬਾਈ ਡੇ ਬਿਨਾਂ ਰੈਸਟ ਤੋਂ ਬਿਨਾਂ ਮਤਲਬ ਕਿ ਸਕੂਨ ਤੋਂ ਉਹ ਰਿਆਜ਼ ਹੀ ਆ ਕਿਉਂਕਿ ਬਹੁਤ ਲੰਬਾ ਪੀਰੀਅਡ ਗਾਉਣਾ ਪੈਂਦਾ 2-3 ਘੰਟੇ ਇੱਕ ਪਿੱਚ ਤੇ ਇੱਕ ਸਕੇਲ ਤੇ ਗਾਉਣਾ ਪੈਂਦਾ ਤਾਂ ਉਹ ਰਿਆਜ਼ ਹੁੰਦਾ ਹੁਣ ਵੀ ਜਦੋਂ ਕਿਤੇ ਜਦੋਂ ਇੱਕ ਸਾਲ ਦੇ ਵਿੱਚ ਜੂਨ ਜੁਲਾਈ ਅਗਸਤ ਦੇ ਵਿੱਚ ਥੋੜ੍ਹਾ ਜਿਹਾ ਇਹ ਹੁੰਦਾ ਕਿ ਟਾਈਮ ਉਦੋਂ ਸ਼ੋਜ਼ ਦਾ ਘੱਟ ਹੁੰਦਾ ਉਦੋਂ ਫਿਰ ਥੋੜ੍ਹਾ ਰਿਆਜ਼ ਵੱਲ ਧਿਆਨ ਦੇ ਦਿੰਦਾ ਅਦਰਵਾਈਜ਼ ਤਾਂ ਸਟੇਜ ਪਰਫਾਰਮੈਂਸ ਤੇ ਤੁਹਾਨੂੰ ਇਮੀਡੀਏਟ ਰਿਜ਼ਲਟ ਮਿਲ ਜਾਂਦਾ ਜੀ ਜੀ ਪਬਲਿਕ ਨੂੰ ਕਿੰਨਾ ਕੁ ਪਸੰਦ ਆ ਰਿਹਾ ਲੋਕਾਂ ਦੀ ਸੀਟੀਆਂ ਲੋਕਾਂ ਦੇ ਡਾਂਸ ਤੁਹਾਨੂੰ ਉਸੇ ਵੇਲੇ ਦਰਸਾ ਦਿੰਦੀ ਹੈ ਵੀ ਟਰੂ ਕੀ ਹੋ ਆ ਰਿਹਾ ਮੂਵੀਜ਼ ਮੈਂ ਕਿਹਾ ਲੇਟੈਸਟ ਤੁਸੀਂ ਹੁਣ ਤਾਰਾ ਮੀਰਾ ਫਿਨਿਸ਼ ਕੀਤੀ ਹੈ ਫਿਨਿਸ਼ ਕੀਤੀ ਉਹਦਾ ਸ਼ੂਟਿੰਗ ਸਕੇਡਿਊਲ ਫਿਨਿਸ਼ ਉਹਦਾ ਸ਼ੂਟਿੰਗ ਸਕੇਡਿਊਲ ਫਿਨਿਸ਼ ਹੋ ਗਿਆ ਮੇਬੀ ਅਸੀਂ ਮਈ 19 ਦੇ ਵਿੱਚ ਉਹਨੂੰ ਰਿਲੀਜ਼ ਕਰਾਂਗੇ ਬਹੁਤ ਸੋਹਣੀ ਮੂਵੀ ਆ
ਤੇ ਉਹਦਾ ਵੀ ਬਸ ਹੁਣ ਜਾ ਕੇ ਇੱਥੋਂ ਸ਼ੋਅ ਤੋਂ ਜਾਂਦੇ ਆ ਬਸ ਉਹਦਾ ਕੰਮ ਥੋੜਾ ਡਬਿੰਗ ਡਬਿੰਗ ਰਹਿੰਦੀ ਆ ਅੱਛਾ ਡਬਿੰਗ ਜਾ ਕੇ ਕਰਾਂਗਾ ਤੇ ਸੌਂਗਸ ਵਗੈਰਾ ਸਾਰੇ ਬਾਕੀ ਹੋ ਆਲ ਸ਼ੂਟ ਡਨ ਕੱਲ ਸਿਡਨੀ ਦੇ ਵਿੱਚ ਸ਼ੋਅ ਦੇ ਵਿੱਚ ਜੀ ਕੋਈ ਨਵਾਂ ऐसा कोई गाना प्रोड्यूस कर रहे हैं भी जेड़ा हुन तक ऐसी ना गाया होए देखो लाइव दे विच हमेशा जदों भी मैं थर्ड टाइम इत्थे परफॉर्म करना आस्ट्रेलिया न्यूजीलैंड सिडनी दे विच साडा जेड़ा टूर है थर्ड टाइम परफॉर्म करना तो हर बार कोशिश यही होंगी है कि जेड़ा पिछला गाया उहदे विच कुछ ना कुछ नवा ऐड किया जाए जिहदे नाल थोड़ा जिहा मैटर फ्रैश हो जाए स्टेज फ्रैश हो जाए इस तो पहला मल्टी आर्टिस्ट दे नाल आए स्टेज शेयर की रिस्पोंसिबिलिटी बट उदों थोड़ा हाँ इस बार रिस्पोंसिबिलिटी सारी अपने मोढ़िया ते है और टाइम भी थोड़ा ज्यादा उदो टाइम थोड़ा घट मिलता 30-40 मिनट मिलते हैं 30-40 मिनट के विच तुसी एक चीज़ नूं प्रूव नहीं कर सकते इस बार थोड़ा जहा स्टेज अपनी होगी सारा दारमदार अपना होगा तो जिम्मेवारी तो टेंशन इस बार थोड़ी ज्यादा मेरे ख्याल टेंशन तुसी वैसे कहती भी जिन्ना आज तक का एक्सपीरियंस हो चुके टेंशन होनी नहीं चाहिए नहीं हर स्टेज पे एक वखरा देखो एक वखरी टेंशन होंगी कोई भी काम तुसी अज दी डेट च करदे तुसी भी कोई भी इंटरव्यू करोगे तो तुहानूं उत्थे इह हुंदा कि यार चंगा होवे साडी टेंशन यही होंगी कि शो चंगा हो लोग चंगी तरह सुन के जान लोगों को खुश करके भेजिए ताकि फर्दर तुम जो होना तो वो थोड़ी ग्राउंड बनी रहे तो मैं वापस पिंड की गलियां वाल लैके जाना जी शरारत भी कितिया होनी कुट भी खाधी होनी पर कोई ऐसा मोमेंट जो बार बार याद आ यार आई वॉन्ट टू रीलिव दिस पर्टिकुलर मोमेंट अगेन असी भाजी जर्मन साढ़े नाल जे प्रोड्यूस प्रमोटर शो दे मेरे पिंड तो ही हाँ मेरे साढ़े परिवार चो ही हाँ ਤਾਂ ਮੈਂ ਭਾਅ ਜੀ ਨੂੰ ਮਿਲਿਆ ਬਹੁਤ ਟਾਈਮ ਬਾਅਦ ਮਿਲਿਆ ਔਰ ਉਹ ਅਸੀਂ ਗੱਲਾਂ ਪਿੰਡ ਦੀਆਂ ਕਰਦੇ ਰਹੇ 3 ਦਿਨ ਹੋ ਗਏ ਆ ਈਵਨ ਸਾਡੇ ਨਾਲ ਦੇ ਜਿਹੜੇ ਕਹਿੰਦੇ ਕਿ ਅਸੀਂ ਸਾਰੇ ਤੁਹਾਡੇ ਪਿੰਡ ਦੇ ਨਾਂ ਸੁਣ ਲਏ ਪਿੰਡ ਦੀ ਕੋਈ ਵੀ ਐਸੀ ਮਿਲਣ ਦਾ ਕੋਈ ਇੱਕ ਗੱਲ ਨਹੀਂ ਹੋ ਸਕਦੀ ਕਿ ਤੁਸੀਂ ਇੱਕ ਗੱਲ ਦੇ ਵਿੱਚ ਪਿੰਡ ਨੂੰ ਡਿਸਕ੍ਰਾਈਬ ਕਰ ਸਕੋ ਜਾਂ ਇੱਕ ਗੱਲ ਦੇ ਵਿੱਚ ਬਿਲਕੁਲ ਤੁਸੀਂ ਪਿੰਡ ਨੂੰ ਮਤਲਬ ਉਸ ਮੈਟਰ ਨੂੰ ਫਿਨਿਸ਼ ਕਰ ਦਿਓ ਪਿੰਡ ਦੀਆਂ ਬਹੁਤ ਸਾਰੀਆਂ ਮਿਲਣ ਲੱਗਦਾ ਜੇ ਮੈਂ ਗੱਲਾਂ ਸੁਣਾਉਣ ਲੱਗਾ ਤੇ ਪਤਾ ਨਹੀਂ ਕਿੰਨਾ ਟਾਈਮ ਫਿਰ ਵੀ ਕੋਈ ਇੱਕ ਐਸੀ ਯਾਦ ਯਾਦ ਹਮੇਸ਼ਾ ਹੀ ਰਹਿੰਦੀ ਹੈ ਕਿ ਮੈਂ ਮੇਰਾ ਪਹਿਲਾ ਜਿਹੜੀ ਮੇਰੀ ਸਟੇਜ ਸੀਗੀ ਪਹਿਲਾ ਜਿਹੜਾ ਪਹਿਲਾ ਮੈਂ ਗੀਤ ਹੀ ਗਾਇਆ ਸੀ 99 ਦੇ ਵਿੱਚ ਉਹ ਮੈਂ ਪਿੰਡ ਦੇ ਵਿੱਚ ਹੀ ਗਾਇਆ ਸੀ ਪਿੰਡ ਦੇ ਸਕੂਲ ਦੇ ਵਿੱਚ ਹੀ ਗਾਇਆ ਸੀ ਤਾਂ ਉਹ ਸਟਾਰਟ ਮੇਰਾ ਸਟਾਰਟ ਕਿੱਥੇ ਗਈਆਂ ਮਾਂ ਸਾਡੇ ਹਿੱਸੇ ਦੀਆਂ ਲੋਰੀਆਂ ਹਰਭਜਨ ਬਾਈ ਹੁਣ ਦਾ ਗਾਣਾ ਸੀ ਹੁਣ ਮੇਰੇ ਦਿਮਾਗ ਚੋਂ ਨਿਕਲ ਗਿਆ ਚਲੋ ਤੇ ਬਹੁਤ ਪੁਰਾਣੀ ਗੱਲ ਆ ਪਰ ਮੇਰਾ ਸਟਾਰਟ ਮੇਰੇ ਪਿੰਡ ਤੋਂ ਹੀ ਹੋਇਆ ਸੀ ਆਰਟਿਸਟ ਨਾ ਹੁੰਦੇ ਤਾਂ ਕੀ ਹੁੰਦਾ ਫਿਰ ਜਾਂ ਤਾਂ ਘਰੇ ਖੇਤੀਬਾੜੀ ਕਰਦੇ ਹੁੰਦੇ ਜਾਂ ਮੈਨੂੰ ਲੱਗਦਾ ਕਿ ਆਰਮੀ ਚ ਜ਼ਰੂਰ ਹੁੰਦਾ ਅਰੇ ਵਾਹ ਹਾਂਜੀ ਵਾਹ Who has been your inspiration ਮੈਨੂੰ ਜਿਹੜੀ ਇਨਸਪੀਰੇਸ਼ਨ ਮਿਲੀ ਆਪਣੇ ਗੁਰੂ ਜੀ ਤੋਂ ਆਪਣੇ ਮਦਰ ਤੋਂ ਜਿਨ੍ਹਾਂ ਨੇ ਮੈਨੂੰ ਮਿਹਨਤ ਕਰਾਈ ਕਿਉਂਕਿ ਉਹ ਹੀ ਬੰਦਾ ਤੁਹਾਨੂੰ ਇਨਸਪਾਇਰ ਕਰ ਸਕਦਾ ਹਮੇਸ਼ਾ ਤੁਸੀਂ ਉਸ ਬੰਦੇ ਨੂੰ ਇਨਸਪਾਇਰ ਹੁੰਦੇ ਹੋ ਜਿਸ ਬੰਦੇ ਤੋਂ ਤੁਸੀਂ ਕੁਝ ਸਿੱਖੋ ਜਿਸ ਬੰਦੇ ਤੋਂ ਤੁਹਾਨੂੰ એનર્ਜੀ ਆਉਂਦੀ ਹੈ ਤਾਂ ਮੈਨੂੰ ਲੱਗਦਾ ਕਿ ਮੈਂ ਜਿੰਨੀ એનર્ਜੀ ਆਪਣੇ ਮਦਰ ਤੋਂ ਆਪਣੇ ਗੁਰੂ ਜੀ ਤੋਂ ਲਈ ਆ ਉਹਨਾਂ ਤੋਂ ਜੋ ਵੀ ਸਿੱਖਿਆ ਜੋ ਵੀ ਉਹਨਾਂ ਨੇ ਮੈਨੂੰ ਮਿਹਨਤ ਲਈ ਪ੍ਰੇਰਿਆ ਤਾਂ ਮੈਨੂੰ ਲੱਗਦਾ ਉਹਦਾ ਰਿਜ਼ਲਟ ਅੱਜ ਮੈਨੂੰ ਮਿਲ ਰਿਹਾ ਪਿਛਲੇ 4 ਸਾਲਾਂ ਤੋਂ ਜਿਵੇਂ ਸਕੇਡਿਊਲ ਬਿਜ਼ੀ ਚੱਲਦਾ ਆ ਰਿਹਾ ਵਿੱਚੋਂ ਕਦੀ ਛੁੱਟੀ ਮਨਾਉਣ ਦਾ ਜੇ ਮੌਕਾ ਮਿਲ ਲੈਣਾ ਹੋਵੇ ਵਾਟਸ ਯੂਰ ਫੇਵਰਿਟ ਡੈਸਟੀਨੇਸ਼ਨ ਮੈਨੂੰ ਲੱਗਦਾ ਪਿਛਲੇ 4 ਸਾਲ ਤੋਂ ਘਰੇ ਹੀ ਨਹੀਂ ਰਿਹਾ ਮੈਂ ਬਾਕੀ ਤਾਂ ਸਾਰਾ ਮੁਲਕ ਘੁੰਮ ਲਿਆ ਸਾਰਾ ਵਰਲਡ ਘੁੰਮ ਲਿਆ ਕਿਤੇ ਜਾਣ ਦੀ ਤਮੰਨਾ ਹੈ ਨਹੀਂ ਕਿ ਕਿਤੇ ਜਾਇਆ ਜਾਵੇ ਜਾਂ ਕਿਤੇ ਬਾਹਰ ਕਿਤੇ ਜਾਵਾਂ ਮੈਨੂੰ ਤਾਂ ਇਹ ਹੁੰਦਾ ਕਿ ਮੈਂ ਘਰੇ ਹੀ ਰਹੂੰਗਾ ਕਿਉਂਕਿ ਘਰੇ ਹੀ ਨਹੀਂ ਰਿਹਾ ਗਿਆ ਬਹੁਤ ਟਾਈਮ 4 ਸਾਲ ਹੋ ਗਏ ਭੱਜ ਦੌੜ ਜ਼ਿੰਦਗੀ ਦੀ ਇੰਨੀ ਵੱਧ ਗਈ ਆ ਤੇ ਆਹ ਹੁਣ ਆਹ ਇੱਥੇ ਆਏ ਆ ਇੱਥੇ ਸੈਟਰਡੇ ਸੰਡੇ ਸ਼ੋਅ ਹੁੰਦੇ ਆ ਬਾਕੀ ਤਾਂ 6 ਦਿਨ ਜਿਹੜੇ ਆ ਉਹ ਘੁੰਮਣ ਫਿਰਨੇ ਹੀ ਹੁੰਦੇ ਉਦੋਂ ਇਹ ਚੀਜ਼ਾਂ ਦੇਖੀਆਂ ਜਾਂਦੀਆਂ ਪਰਫੈਕਟ ਪਰਫੈਕਟ ਜ਼ਿੰਦਗੀ 'ਚ ਕਦੀ ਕਿਸੇ ਚੀਜ਼ ਤੋਂ ਡਰ ਲੱਗਿਆ ਹੋਵੇ ਪਰਮਾਤਮਾ ਤੋਂ 4 ਸਾਲਾਂ ਦਾ ਸਫ਼ਰ ਮੈਨੂੰ ਜਿੱਦਾਂ ਤੁਹਾਡੀ ਗੱਲਾਂ ਤੋਂ ਲੱਗ ਰਿਹਾ ਵੀ 4 ਸਾਲਾਂ ਦਾ ਸਫ਼ਰ ਬੜੀ ਜਲਦੀ ਨਿਕਲ ਗਿਆ ਵਿਸ਼ ਲਿਸਟ ਵਾਟ ਇਜ਼ ਨੈਕਸਟ ਮੈਨੂੰ ਲੱਗਦਾ ਕਿ ਲਾਲਸਾ ਪਹਿਲੋਂ ਵੀ ਕਦੀ ਨਹੀਂ ਕਦੀ ਸੋਚਿਆ ਨਹੀਂ ਸੀ ਪਹਿਲੋਂ ਵੀ ਕਦੀ ਕਿਸੇ ਚੀਜ਼ ਬਾਰੇ ਨਾ ਕਦੀ ਸੋਚਿਆ ਸੀ ਨਾ ਕਦੀ ਕਿਸੇ ਚੀਜ਼ ਬਾਰੇ ਸੋਚ ਕੇ ਕਿਉਂਕਿ ਉਦੋਂ ਇੱਦਾਂ ਹੁੰਦਾ ਸੀਗਾ ਕਿ ਜੇ ਸੋਚ ਲਿਆ ਉਹ ਚੀਜ਼ ਪੂਰੀ ਨਾ ਹੋਈ ਤਾਂ ਕਿਤੇ ਨਾ ਕਿਤੇ ਦੁੱਖ ਰਹੂਗਾ ਸਾਰੀ ਜ਼ਿੰਦਗੀ ਤਾਂ ਹੁਣ ਵੀ ਕਦੀ ਮੈਂ ਕਦੀ ਸੋਚਿਆ ਨਹੀਂ ਮੈਨੂੰ ਲੱਗਦਾ ਕਿ ਜਿਹੜਾ ਦਿਨ ਲੰਘ ਜੇ ਇੱਕ ਸਿਰਫ ਇਹ ਚੀਜ਼ ਦੀ ਟੈਨਸ਼ਨ ਜ਼ਰੂਰ ਰਹਿੰਦੀ ਆ ਕਿ ਜੋ ਕੁਝ ਮਿਲਿਆ ਆ ਉਹਨੂੰ ਸਟੇਬਲ ਕੀਤਾ ਜਾਵੇ ਉਹਨੂੰ ਸਟੇਬਲ ਰੱਖਿਆ ਜਾਵੇ ਉਹ ਚੀਜ਼ ਤੋਂ ਕਦੀ ਵੀ ਡੋਲਿਆ ਨਾ ਜਾਵੇ ਜਾਂ ਕੋਈ ਕਦੀ ਏਦਾਂ ਦਾ ਕੋਈ ਮੂਵਮੈਂਟ ਨਾ ਆਵੇ ਕੋਈ ਏਦਾਂ ਦਾ ਤਿੰਨ ਆਵੇ ਕਿ ਤੁਸੀਂ ਆਪਣੀ ਮਿਹਨਤ ਤੋਂ ਪਿੱਛੇ ਹਟ ਗਏ ਤੁਸੀਂ ਆਪਣੀ ਜਿਹੜੀ ਜਿਹੜੀ ਤੁਹਾਡੀ ਗਾਇਕੀ ਆ ਜਿਹੜਾ ਤੁਹਾਡਾ ਏਮ ਆ ਉਸ ਚੀਜ਼ ਨੂੰ ਕਦੀ ਤੁਸੀਂ ਲਾਈਟਲੀ ਲੈ ਲਓ ਹਮੇਸ਼ਾ ਇਹਨਾਂ ਚੀਜ਼ਾਂ ਦਾ ਡਰ ਮੈਨੂੰ ਜ਼ਰੂਰ ਰਹਿੰਦਾ ਇਹਨਾਂ ਚੀਜ਼ਾਂ ਬਾਰੇ ਜ਼ਿਆਦਾ ਸੋਚਦਾ ਬਟ ਕਦੀ ਇਹ ਨਹੀਂ ਸੋਚਿਆ ਕਿ ਅੱਗੇ ਕੀ ਮਿਲਣਾ ਜਾਂ ਕੀ ਲੈਣਾ ਮੈਨੂੰ ਲੱਗਦਾ ਕਿ ਜਦੋਂ ਤੁਸੀਂ ਇਹਨਾਂ ਚੀਜ਼ਾਂ ਬਾਰੇ ਆਪਣੀ ਮਿਹਨਤ ਬਾਰੇ ਸੋਚੋਗੇ ਸੀਰੀਅਸ ਹੋਵੋਗੇ ਤਾਂ ਉਹ ਵੀ ਚੀਜ਼ਾਂ ਤੁਸੀਂ ਪਾਲੋਗੇ ਜ਼ਰੂਰ
परफेक्ट परफेक्ट इट हैज बीन एब्सोल्युटली प्लेजर टॉकिंग टू यू। एक बार तो फिर मैं शुक्रगुजार हां दिलजोत सुरखाब ते हरमन होना दा जिन्ना करके आज बैठन दा मौका मिला। थैंक यू सर। आज असि कितियां गल्लां जी बावा नाल दे विचों सुनया एक गीत मैं थोड़ा नपनी जी जी। थैंक यू सो मच। थैंक यू जी। One stop answer to your Australian education and visa matters. GEMCO Sydney. Dream big, achieve big. Fiji Times. Be with the times.